ਘਰ ਬਣਾਇਆ ਮੈਂ ਚੱਲੇ ਥੱਲੇ ਚੱਲਾਂ ਵਾ ਅੰਕੂ ਕਬਾੜੀਆ ਦੇਖ ਸਕਦੇ ਹੋ ਇਧਰ ਭਈਆ ਡੱਡੂ ਔਰ ਮੁਕੇਸ਼ ਭਾਈ ਕਾ ਕਿਆ ਸਟਰਗਲ ਚੱਲ ਰਿਹਾ ਹੈ। ਸੋ ਹੈ ਗਾਇਸ ਵੈਲਕਮ ਬੈਕ ਟੂ ਮਾਈ ਚੈਨਲ, ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਮੈਂ ਬਹੁਤ ਵਧੀਆ, ਤੁਹਾਡੇ ਪਿਆਰ ਤੇ ਤੁਹਾਡੀ ਦੁਆ ਦੇਣਾ। ਸੋ ਗਾਇਸ ਮੈਂ ਤੁਹਾਨੂੰ ਕਹਿੰਦਾ ਪਹਿਣਾ ਮੈਂ ਯੂਟਿਊਬ ਸਟੂਡੀਓ ਬਣਾਉਣਾ, ਪਰ ਯੂਟਿਊਬ ਸਟੂਡੀਓ ਤੋਂ ਪਹਿਲਾਂ ਮੈਂ ਆਪਣਾ ਇੱਕ ਘਰ ਬਣਾਇਆ, ਮੈਂ ਥੱਲੇ ਚੱਲਾਂ ਵਾ। ਠੀਕ ਹੈ, ਜੋ ਥੱਲੇ ਨਹੀਂ ਆ ਸਕਦਾ ਗਾਇਸ ਇਹ ਗੱਡੀ ਗੱਡੀ ਠੀਕ ਕਰਦਾ ਰਹੇ ਭਰਾਵਾ ਉੱਧਰ ਡਾ ਬੈਡ ਤੇ। ਕਿਆ ਕਿਆ ਬਾਤ ਹੈ ਯਾਰ। ਸੋ ਗਾਇਸ ਤੁਸੀਂ ਦੇਖ ਸਕਦੇ ਹੋ ਵਰਨਾ ਸਾਡੀ ਅੰਸ਼ੂ ਕਰਕੇ ਯਾਰ ਹੁਣੇ ਤੁਹਾਡੇ ਸਾਰੇ ਸਾਹਮਣੇ ਸਟਾਰਟਿੰਗ ਕਿੱਦਾਂ ਹੋਈ ਹੈ, ਸਟਾਰਟਿੰਗ ਕਿੱਦਾਂ ਹੁੰਦੀ ਹੈ, ਹਾਏ ਗਾਇਸ ਵੈਲਕਮ ਬੈਕ। ਪਰ ਇਹ ਨਹੀਂ ਸਟਾਰਟਿੰਗ, ਸਟਾਰਟਿੰਗ ਹੈ ਪੈਸੇ ਤੋਂ। 2500 ਰੁਪਿਆ ਠੁੱਕ ਗਿਆ ਵਾ, 1000 ਰੁਪਏ ਦਾ ਟਿਕਲ, 3500 ਹਾਂ ਮੈਂ ਕਿੱਥੇ ਜਾਵਾਂ। ਤੂੰ ਤਾਂ ਨਾ ਲੋਕਾਂ ਦਾ ਹੁੰਦਾ ਨਾ ਕਿ ਹੱਡਾ ਚ ਬੈ, ਤੂੰ ਮੇਰਾ ਪਤਾ ਨੀ ਕਿੱਥੇ ਕਿੱਥੇ ਬੈਠੇ ਹੋਇਆ ਆ। ਪਰ ਮੇਰੀ ਗਲਤੀ ਯਾਰ, ਇੱਕ ਦੀ ਸੱਚੀ ਆਪਣੇ ਐਪ ਰੱਬ ਹੈਗਾ, ਰੱਬ ਦੇ ਹੱਥ ਰੱਖ ਕੇ ਕਹਿ ਦੋ ਕਿ ਮੇਰੀ ਗਲਤੀ ਹੈਗੀ। ਤੇਰੀ ਗਲਤੀ ਕਿਉਂਕਿ ਦੇਖੋ ਯਾਰ ਉੱਥੇ ਸਿਚੁਏਸ਼ਨ ਹੀ ਏਦਾਂ ਦੀ ਸੀਗੀ, ਇੱਕ ਸਾਈਡ ਟਰੱਕ ਸੀਗਾ, ਇੱਕ ਸਾਈਡ ਪਾਣੀ ਸੀਗਾ। ਫਿਰ ਇਹਨੇ ਪਾਣੀ ਮੈਨੂੰ ਪਤਾ ਨਹੀਂ ਸੀ ਉੱਥੇ ਪਾਣੀ ਹੈ। ਅੱਛਾ, ਉੱਥੇ ਘਾਹ ਸੀ, ਮੈਂ ਗੱਡੀ ਖੜੀ ਕਰਤੀ, ਗਰਾਰੀ ਖਰਾਬ ਹੋਈ ਆ ਤੇ ਹੋਰ ਕੀ ਖਰਾਬ ਹੋਇਆ, ਇੱਕ ਪਲੇਟ ਆ ਗਈ ਕੋਈ। ਆਹ ਦੇਖੋ ਇੱਕ ਇਹ ਚੀਜ਼ ਖਰਾਬ ਹੋਈ ਆ ਤੇ ਇੱਕ ਇਹ ਚੀਜ਼ ਖਰਾਬ ਹੋਈ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਦੋ ਚੀਜ਼ਾਂ ਹੀ ਆ ਤੇ ਦੋ ਚੀਜ਼ਾਂ ਤਾਂ 2500 ਲੈ ਲਿਆ ਉਹਨਾਂ ਨੇ। ਏਦਾਂ ਹੀ ਹੁੰਦਾ, ਜੋ ਨੁਕਸਾਨ ਤਾਂ ਨੁਕਸਾਨ ਹੀ ਆ। ਸੋ ਮੇਰੇ ਹੱਥ ਵੀ ਗੰਦੇ ਹੋ ਗਏ। 7-7 ਲੱਖ ਦੀ ਪੈਂਦੀ। ਸਹੀ ਗੱਲ ਆ। ਬਾਕੀ ਅਗਰ ਸਾਡੇ ਯਾਰ ਚਲਾਕ ਹੋ ਗਿਆ ਸੀ। ਸੋ ਗਾਇਸ ਗੱਲ ਇਸ ਤਰ੍ਹਾਂ ਵਾ, ਆਪਾਂ ਇਸ ਤਰ੍ਹਾਂ ਹੈਗੇ ਕਚਹਿਰੀ ਦੀ ਸੜਕਾਂ ਤੇ, ਤੇ ਆਪਾਂ ਗੱਡੀ ਠੀਕ ਕਰਾਉਣ ਆਏ ਸੀਗੇ, ਤੇ ਮੈਨੂੰ ਹੁਣ ਪਤਾ ਲੱਗ ਰਿਹਾ ਵਾ ਕਿ ਅੱਜ ਸਾਡੀ ਗੁੜੀਆ ਦਾ ਵੀ ਬਰਥਡੇ ਹੈਗਾ, ਮੈਂ ਭੁੱਲ ਗਿਆ ਸੀਗਾ। 6 ਤਰੀਕ ਮੈਨੂੰ ਪਤਾ ਸੀਗਾ ਗਾਇਸ। ਉਹਦਾ ਆਪਾਂ ਮਤਲਬ ਨੈਕਸਟ ਬਣਾਵਾਂਗੇ ਭਰਾਵਾ, ਵਲੌਗ ਬਣਾਵਾਂਗੇ ਕੁੜੀ ਮੇਰੀ ਦੇ ਜਨਮ ਦਿਨ। ਹਾਂ ਪਿਛਲੇ ਕਮਰੇ ਬਰਥਡੇ ਦਾ ਕਮਰਾ ਰੈਡੀ ਕੀਤਾ ਸੀ ਨਹੀਂ? ਫਿਰ ਮੇਨ ਮੁੱਦਾ ਉਹ ਹੈ, ਅਗਰ ਤੁਸੀਂ ਕਰਨਾ ਤਾਂ ਸ਼ੁਰੂ ਤੋਂ ਕਰੋ, ਨਹੀਂ ਤਾਂ ਸਿੱਧਾ ਮੇਨ ਤਾਂ ਸਾਲ ਦੇ ਆਗੇ ਪੂਰੀ ਬਸਤੀ ਬਣਾਈ ਦੋ। ਚੁੱਪ, ਇੱਥੋਂ ਵੀ ਫਟਾਫਟ ਆਪਾਂ ਫ੍ਰੀ ਹੋਏ ਤੁਹਾਨੂੰ, ਉਸ ਤੋਂ ਬਾਅਦ ਆਪਾਂ ਕੇਕ ਕਟਾਈਏ ਗੁੜੀਆ ਦਾ ਵੀ, ਠੀਕ ਹੈ? ਤੇ ਬਾਕੀ ਕਮਰਾ ਤੇ ਆਪਾਂ ਰੈਡੀ ਕਰਤਾ ਹੈਗਾ, ਖਲਾਰਾ ਪਾ ਕੇ ਉਹ ਵੀ ਛੱਡ ਕੇ ਆਏ ਪਏ ਹਾਂ। ਤੇ ਹੁਣ ਫਿਲਹਾਲ ਗੱਡੀ ਠੀਕ ਕਰਵਾਉਣ ਆਏ ਸੀਗੇ, ਹੈ ਨਾ? ਗੱਡੀ ਠੀਕ ਹੋ ਜਾਣੀ, ਗਰਮੀ ਬਹੁਤ ਜ਼ਿਆਦਾ ਵਾ, ਜਲੂਸ ਨਿਕਲਿਆ ਪਿਆ ਵਾ, ਤੁਸੀਂ ਦੇਖ ਸਕਦੇ ਹੋ। ਘਰ ਜਾਣਾ ਵਾ, ਪਹਿਲਾਂ ਨਾ ਤੋਂ ਰੈਡੀ ਹੋਵਾਂਗਾ, ਫਿਰ ਗੁੜੀਆ ਦਾ ਕੇਕ ਲੈਣ ਜਾਵਾਂਗੇ, ਠੀਕ ਹੈ? ਕਮਰਾ ਵੀ ਸੈੱਟ ਕਰਨਾ ਵਾ, ਬਹੁਤ ਜ਼ਿਆਦਾ ਬਰਡਨ ਹੈ ਗਾਈਸ, ਬਹੁਤ ਜ਼ਿਆਦਾ ਬਰਡਨ ਹੈ। ਅਤੇ ਇਹ ਦਿਨ ਦਾ ਤੀਜਾ ਵਲੌਗ ਹੋਣ ਲੱਗਾ, ਅਤੇ ਬਾਕੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਸੋ ਹੁਣ ਜਿੱਦਾਂ ਗੱਡੀ ਠੀਕ ਹੁੰਦੀ ਆ, 1.5 ਘੰਟੇ ਦਾ ਟਾਈਮ ਹੈਗਾ, ਜਿੱਦਾਂ ਗੱਡੀ ਠੀਕ ਹੁੰਦੀ ਆ, ਜਦੋਂ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਗੱਡੀ ਦੇ ਵਿੱਚ। ਸੋ ਗਾਇਸ ਪਹਿਲੀ ਵਾਰੀ ਨਹੀਂ, ਦੂਜੀ ਵਾਰੀ ਨਹੀਂ, ਤੀਜੀ ਵਾਰੀ ਨਹੀਂ, ਪਤਾ ਕਿੰਨੀ ਵਾਰੀ ਗੱਡੀ ਦਾ ਨੁਕਸਾਨ ਕਰਤਾ। ਅਤੇ ਹੁਣ ਲਾਸਟ ਟਾਈਮ ਮੈਂ ਇਹ ਵਾਲੇ ਪੈਸੇ ਭਰੇ ਆ, ਤਾਂ ਮੈਂ ਗੱਡੀ ਭੰਨ ਦੇਵਾਂਗਾ, ਅੱਗ ਲਾ ਕੇ ਰੱਖ ਦਾਂਗਾ, ਪਰ ਮੈਂ ਪੈਸੇ ਨਹੀਂ ਲਵਾਂਗਾ। 3500 ਰੁਪਇਆ ਲੱਗ ਗਿਆ ਵਾ, ਅਤੇ ਹੁਣ ਇੱਕ ਵਾਰੀ ਮੈਨੂੰ ਨਾ ਫਿਰ ਵੀ ਸ਼ੱਕ ਹੁੰਦਾ ਵਾ, ਗੱਡੀ ਬੰਦ ਕਰਕੇ ਦੇ ਦੇ ਆਉਣ ਹੁੰਦੀ ਕਿ ਨਹੀਂ ਹੁੰਦੀ। ਦਿਲ ਤੇ ਹੱਥ ਰੱਖ ਲਓ, ਥਾਮ ਲਓ, ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਖੁਦਾ ਕੇ ਕਸਮ ਯਾਰਾ। ਬਰੀ ਜੀ ਇਹ ਕਿਹੜੀ ਭਾਸ਼ਾ? ਉਦਾਂ ਭੋਜਪੁਰੀ, ਬਿਹਾਰੀ, ਮੈਥਲੀ ਭਾਸ਼ਾ, ਮਥਿਆਲੀ, ਮੈਥਲੀ, ਮੈਥਲੀ ਭਾਸ਼ਾ। ਸੋ ਗਾਇਸ ਇਹ ਕਿਹੜਾ ਗਾਣਾ ਸੀਗਾ, ਕਮੈਂਟ ਕਰਕੇ ਦੱਸਿਓ ਜਰੂਰ। ਚਿਕਨੀ ਚਮੇਲੀ ਕਿੱਦਾਂ ਗਾਏਗਾ ਤੂੰ? ਉਹ ਨਹੀਂ ਹੈ, ਬਣਾਇਆ ਨਹੀਂ ਹੈ, ਤੇ ਮੈਂ ਆਪ ਲਿਖਿਆ ਸੀ। ਮਤਲਬ ਤੂੰ ਕੁਝ ਵੀ ਲਿਖਣ ਡਿਆ ਵਾ? ਲਿਖਣ ਡਿਆ ਮਤਲਬ ਕੁਝ ਵੀ ਲਿਖਣ ਡਿਆ। ਪਹਿਲਾਂ ਸਟਾਰਟ ਕਰੋ, ਪਹਿਲਾਂ ਗੱਡੀ ਸਟਾਰਟ ਕਰੋ, ਗੱਡੀ ਸਟਾਰਟ ਕਰਕੇ ਦੇਖਿਓ। 1 2
₹100 ਬਚ ਗਿਆ। ਸੋ ਗਾਇਸ ਫਾਈਨਲੀ ਗੱਡੀ ਹੋ ਗਈ ਸਾਡੀ ਠੀਕ, ਜਿਹੜਾ ਇੱਕ ਕੰਮ ਸੀਗਾ ਉਹ ਹੋ ਗਿਆ ਵਧੀਆ। ਤੇ ਹੁਣ ਆਪਾਂ ਘਰ ਜਾਣਾ ਭਾਈ, ਇੱਕ ਕੰਮ ਕਰੋਗੇ ਬੋਲੋ, 2 ਮਿੰਟ ਤੱਕ ਘਰ ਦਾ ਰੇਟ ਹੀ ਪੁੱਛ ਕੇ ਜਾਈਏ। ਕਿਹੜਾ ਮੈਟ ਦਾ ਰੇਟ? ਉਧਰ ਰੋਂਗ ਸਾਈਡ ਨਹੀਂ ਪਾ ਸਕਦਾ ਬ੍ਰੋ, ਮੈਂ ਸੌਰੀ, ਐਕਟਿਵਾ ਤੇ ਆ ਜੀ ਗੱਲਾਂ ਹੀ। ਆਹੋ ਭਰਾਵਾ ਨੁਕਸਾਨ ਇਹਦੇ ਕੋਈ ਹੁੰਦੇ ਸਰ, ਮੈਨੂੰ ਤਾਂ ਗੁੱਸਾ ਚੜਦਾ ਪਿਆ ਤੇਰੇ ਤੇ ਬਹੁਤ ਜ਼ਿਆਦਾ। ਸੋ ਐਨੀ ਹੋ ਗਾਈਸ, ਸਪੋਜ਼ ਹਾਂ ਸਪੋਜ਼ ਕੱਲੇ ਇਮੇਜਿਨ ਕਰਨਾ, ਮੇਰੀ ਜਗ੍ਹਾ ਤੇ ਤੁਸੀਂ ਹੁੰਦੇ, ਸੋ ਇਮੇਜਿਨ ਕਰੋ ਪਤਾ ਕੀ ਹੋਣਾ ਹੈਗਾ, ਉਹ ਗੱਡੀ ਦੇ ਨੁਕਸਾਨ ਪਹਿਲੀ ਰਹੀ ਹੋਣਾ ਹੈ ਮੇਰੇ ਕੋਲ। ਬਸ ਕਰੋ ਥਾਰ ਦੀ ਦੀ ਜੜੇ ਪਾਣੀ ਦੇ ਦੀ, ਉਦੋਂ ਮੈਨੂੰ ਚਲਾਣੇ ਨਹੀਂ ਆਂਦੀ ਸੀ ਕਿ 2019 ਦੀ ਗੱਲ ਕਰਦਾ ਪਿਆ। ਪਕੜਾ ਕਿਉਂ ਫਿਰ? ਹਾਂ ਪਕੜਾ ਕਿਉਂ ਫਿਰ ਮੈਨੂੰ ਆਤੀ ਸੀ। ਕਿਉਂ ਪਕੜੀ ਕਿਉਂ ਫਿਰ? ਤੂੰ ਆਤੀ ਸੀ ਤਾਂ ਟਰਾਈ ਤਾਂ ਕਰਨੀ ਸੀ। ਉਹ ਵੀ ਬੋਲ ਰਿਹਾ ਕਿ ਤੂੰ ਜਾਂਦੀ ਨਹੀਂ ਸੀ। ਓ ਚੁੱਪ ਕਰ ਓਏ ਹਿੰਦੀ, ਬਕਵਾਸ ਮਤ ਕਰਿਆ ਕਰ, ਤੂੰ ਆਇਆ ਵੱਡਾ ਹੈ, ਤੂੰ ਤੇਰੇ ਮੂੰਹ ਪਰ ਰਾਪਟਾ ਮਾਰਾਂਗੇ ਤੇ ਕੰਨ ਸੇ ਸੀਟੀਆਂ ਵੱਜੇਗੀ ਤੇਰੀ। ਮੰਮੀ ਲਈ ਅੱਪਾ ਵੀ ਲਿੱਤਾ ਯਾਰ, ਮੰਮੀ ਦੇ ਫੇਵਰਟ ਕੁੱਪੀ ਵਾਲੇ ਅੰਬ, ਕੁੱਪੀ ਅੰਬ। ਸੋ ਹੁਣ ਸਾਡੀ ਕੁੜੀਆਂ ਦਾ ਬਰਥਡੇ ਵੀ ਹੈਗਾ ਵਾ, ਠੀਕ ਹੈ ਨਾ? ਤੇ ਦੂਜੀ ਗੱਲ, ਸਾਡਾ ਰੂਮ ਉਦਾਂ ਹੀ ਖਲਾਰਾ ਪਾ ਕੇ ਆਇਆ ਹੋਣਾ ਵਾ ਜਿੱਦਾਂ, ਪਰ ਮਤਲਬ ਛੱਡ ਕੇ ਗਏ ਲਾਸਟ ਵਲੋਗ ਦੇ ਵਿੱਚ, ਤੁਸੀਂ ਦੇਖਿਆ ਹੀ ਹੋਣਾ, ਠੀਕ ਹੈ? ਤੇ ਹੁਣ ਆਪਾਂ ਉਹਨੂੰ ਸੈੱਟ ਕਰੀਏ ਜਾ ਕੇ ਪਹਿਲਾਂ ਘਰ। ਗੱਡੀ ਸਾਡੀ ਠੀਕ ਹੋ ਗਈ ਆ, 2 ਕੰਮ ਰਹਿ ਗਏ, ਗੁੜੀਆਂ ਦਾ ਕੇਕ ਕੱਟਣਾ ਤੇ ਰੂਮ ਸੈੱਟ ਕਰਨਾ। ਕੇਕ ਹੁਣ ਲੈ ਜੀ ਉਹ ਭਰਾਵਾਂ, ਉਹ ਦੇਖੇ ਖੁਸ਼ ਹੋ ਗਏ ਭਰਾਵਾ, ਤੁਹਾਨੂੰ ਟੋਫੀਆਂ ਵੀ ਦਵਾਂਗੇ, ਨਾ ਟੈਨਸ਼ਨ ਨਾ ਲੈ। ਕੇਕ ਹੁਣ ਲੈ ਜੀ ਲੈ ਰਹੀ ਆ, ਫੁੱਟਬਾਲ ਮੱਕੜ ਭਾਈ ਤੋਂ ਲੈ ਆਈ ਇਹਨੇ ਕੇਕ ਯਾਰ, ਫੇਰ ਵਾਪਸ ਇੱਧਰ ਆਵਾਂਗੇ ਜੀ। ਪਤਾ ਕੀ ਚੱਕਰ ਬਾਊ, ਉਹ ਤਾਂ ਵੱਡੇ ਕਿਹੜਾ ਰਾਤੀ 12 ਵਜੇ ਤੋਂ ਬਾਅਦ ਮਿਲਣਾ। ਅੱਛਾ ਸ਼ਾਮੀ ਵਧੀਆ ਤਰੀਕੇ ਨਾਲ ਕੱਟਾਂਗੇ ਕੇਕ, ਹਜੇ ਪਤਾ ਕੀ ਗੰਦੇ ਆ ਨਾ, ਮੇਰੀ ਗੱਲ ਨਹੀਂ ਸਮਝਦੇ ਪਏ, ਗੰਦੇ ਆ ਨਾ, ਉਦਾਂ ਹੀ ਘਰ ਜਾ ਕੇ ਕੰਮ ਕਰੋ। ਸ਼ਾਮੀ ਮੈਂ ਪਾਣਾ ਕੋਟ ਪੈਂਟ, ਵਿਸ਼ੂ ਪਾਣਾ ਕੁੜਤਾ ਵੀ ਆਵਾਂ ਵਿਸ਼ੂ। ਗੱਲ ਨਹੀਂ ਸਮਝਦੀ ਪਈ, ਹੁਣ ਆਪਾਂ ਜਾ ਕੇ ਫੇਰ ਕੰਮ ਕਰਨਾ, ਅੱਜ ਕੇਕ ਕਟਾ ਕੇ ਆਪਾਂ ਫੇਰ ਕੰਮ ਕਰ ਲਾਂਗੇ, ਕਿਤੇ ਫੁੱਦੂ ਸੋਚਣਾ ਨਹੀਂ ਵੀ ਸੋਚਣਾ ਭਰਾਵਾ, ਕੋਈ ਚੀਜ਼ ਰੱਖਾਂਗੇ ਨਾ, ਕੋਈ ਗੱਲ ਨਹੀਂ, ਐਕਟਿਵਾ ਤੇ ਆਵਾਂਗਾ ਮੈਂ, ਫੇਰ ਮੈਂ ਕੱਲਾ ਆਵਾਂਗਾ ਮੇਰੀ ਕੁੜੀ ਦਾ ਬਰਥਡੇ, ਮੈਂ ਕੱਲਾ ਆ ਜਾਂਦਾ, ਤੁਸੀਂ ਜਾਓਗੇ ਤੁਹਾਡੇ ਪਾ ਜਿਆਦਾ ਪੈਟਰੋਲ ਆਇਆ ਉਹਨੇ, ਹਾਂ ਕੋਈ ਚੱਲ ਪੈਟਰੋਲ ਆਇਆ ਹੈ, ਪੈਸੇ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਮੈਂ ਤਾਂ ਪੈਸੇ ਦੀ ਬਰਬਾਦੀ ਹੈਗੀ ਨਹੀਂ। ਮੋੜੋ ਨਾ ਭਰਾਵਾ, ਉਹ ਆ ਗਿਆ ਸੀ ਨਾਲ, ਕੀ ਮੋੜੋ ਨਾ, ਉਹਦੇ ਵਿੱਚ ਮਾਰ ਦੋ ਹੁਣ, ਮੈਂ ਤੈਨੂੰ ਨੀਚੇ ਰੱਖਣਾ ਤੁਹਾਡਾ ਭਾਈ, ਮੇਰੀ ਗੱਲ ਸੁਣ, ਕੇਕ ਲੈ ਜਾਂਦੇ ਹੋ ਪਰ ਆਵਾ ਚੁੱਪ ਕਰ, ਮੈਂ ਆਪ ਕੱਲਾ ਆਪੇ ਆ ਜਾਵਾਂਗਾ, ਐਚ 20000 ਰੁਪਏ ਤੇਲ ਪੋਇਆ ਵਾ, ਤੂੰ ਅਕੇਲਾ ਆਏਗਾ, ਅਕੇਲਾ ਆਵਾਂਗਾ ਮੈਂ, ਹਾਂ ਮੈਂ ਸੁਣਾਤਾ ਜਿਹੜੇ ਜੇਲ ਤੋਂ ਪੈਸੇ ਲੱਗਦੇ ਆ ਉਹ ਸੁਣਾਏਗਾ ਨਹੀਂ, ਉਹ ਮੈਂ ਤਾਂ ਤੇਰਾ ਕਮਾਉਂਦਾ ਵਾ ਬੇ, ਆ ਤੂੰ ਚੱਲ, ਤੇ ਤਿੰਨੋਂ ਜਣੇ ਬੁੱਧੋ ਗੱਡੀ ਚ ਉਤਰੋ, ਆਦੋਗੀ ਤੁਹਾਡੇ ਵਾਲੀ। ਸੋ ਗਾਇਜ਼ ਹੁਣ ਆਪਾਂ ਘਰ ਚੱਲੇ, ਘਰ ਜਾ ਕੇ ਮਿਲਦੇ। ਸੋ ਗਾਇਜ਼ ਫਾਈਨਲੀ ਆਫਟਰ ਲੌਂਗ ਟਾਈਮ ਆਪਾਂ ਆ ਗਏ ਘਰ, ਕੁਪੀ ਅੰਬ ਲੈ ਆਇਆ ਮੈਂ ਤੁਹਾਡੇ ਲਈ ਯਾਰ, ਧੋ ਕੇ ਤੇ 2 ਕੜਿਆ ਮੰਮੀ, ਠੰਡੇ ਤੇ ਹੋਰ 2 ਅੱਛਾ ਦੇਣਾ 3500 ਗਏ ਤੁਹਾਨੂੰ ਸਾਡੀ ਗੁੜੀਆਂ ਦੇ ਲਾਬਰੀ, 3500 ਲੱਗ ਗਿਆ, ਜੇ ਲਾਬਰੀ ਆ ਤੁਹਾਨੂੰ ਲਾਈਕ ਕਰੋ, ਫੋਲੋ ਕਰੋ, ਕੋਈ ਨਹੀਂ ਲੱਭੀ, ਮੈਨੂੰ ਨਹੀਂ ਲੱਭੀ, ਤੇ ਨਾ ਚਾਦਰ ਦੇ ਨਾਲ ਸੇਮ ਮੈਚ, ਇੰਨਾ ਕੁ ਮੂੰਹ ਹੋ ਗਿਆ ਲੈਸੀ ਨਹੀਂ ਹੋ ਗਈ। ਸੋ ਗਾਇਜ਼ ਆਪਾਂ ਆ ਗਏ ਆਪਣੇ ਰੂਮ ਦੇ ਵਿੱਚ, ਜੋ ਕਿ ਅੱਧਾ ਆਪਾਂ ਛੱਡ ਕੇ ਗਏ, ਹੁਣ ਆਪਾਂ ਰੂਮ ਨੂੰ ਵੀ ਤਿਆਰ ਕਰਨਾ ਵਾ। ਆ ਜੀ ਯਾਰ ਪਹਿਲੇ ਕਮਰੇ ਵਾਲਾ ਕੰਮ ਕਰੀਏ, ਇਹ ਦੇਖ ਲਓ ਖਲਾਰਾ, ਇੱਥੇ ਝਾੜੂ ਵੱਜਣਾ ਵਾ ਸਾਰਾ, ਇਹ ਮੈਟ ਚੱਕਣਾ ਪੈਣਾ ਵਾ, ਅਲਮਾਰੀ ਕੱਢਣੀ ਪੈਣੀ ਆ, ਉੱਤੇ ਵਾਲਾ ਸਮਾਨ ਆ ਸਾਰਾ ਇੱਥੇ ਰੱਖਣਾ ਪੈਣਾ। ਕੀ ਬਿਜ਼ੀ ਹੈ ਤੈਨੂੰ, ਉਹਦਾ ਵੀ ਕੰਮ ਕਹਿ ਦੋ, ਵਿਸ਼ੂ ਤੂੰ ਬਿਜ਼ੀ ਹੋ ਜਾਂਦਾ ਵਾ। ਹਾਂ ਬਿਲਕੁਲ, ਨਹੀਂ ਸੱਚ ਹੈ, ਸੱਚ ਹੈ, ਸਹੀ ਗੱਲ ਹੈ, ਰਿਐਲਿਟੀ ਬੋਲਦਾ ਪਿਆ, ਕੰਮ ਚੋਰ, ਹਾਂ ਤੂੰ ਕੰਮ ਚੋਰ ਆ, ਤੂੰ ਨੱਠ ਘਟ ਹੋ ਗਿਆ ਵਾ ਹੁਣ, ਕਾਹਦਾ ਨਾ ਮੈਂ ਜਿਆਦਾ ਨਾ ਭਗਵਾਨ ਦੇ ਬਾਰੇ ਨਾ ਬੋਲੀ, ਠੀਕ ਹੈ ਨਾ, ਮੈਂ ਹਿੰਦੂ ਹੈਗਾ, ਮੈਂ ਸੱਚਾ ਹਿੰਦੂ। ਸੋ ਗਾਇਜ਼ ਹੁਣ ਮੈਂ ਮਿਲਦਾ ਤੁਹਾਨੂੰ ਥੋੜੀ ਦੇਰ ਦੇ ਵਿੱਚ। ਗਾਇਜ਼ ਆਪ ਦੇਖ ਸਕਤੇ ਹੋ ਇਧਰ ਭਈਆ ਡੱਡੂ ਔਰ ਮੁਕੇਸ਼ ਭਾਈ ਦਾ ਕੀ ਸਟਰਗਲ ਚੱਲ ਰਿਹਾ ਹੈ। ਵਾਓ ਸੁਣ, ਮਾਰੀ ਨਿਕਲ ਗਈ, ਖਲਾਰਾ ਦਿਖਾਣ ਦੇ ਮੈਨੂੰ ਇਧਰ ਆ ਜਿਓ ਭਈ ਪਹਿਲਾਂ। ਸੋ ਗਾਇਜ਼ ਖਲਾਰਾ ਤੁਸੀਂ ਦੇਖ ਸਕਦੇ, ਇੰਨਾ ਗੰਦ ਨਿਕਲਿਆ ਵਿੱਚ, ਜਿਹੜਾ ਗਰਕ ਕੋਕਰੋਚ ਵੀ ਹੈਗਾ। ਸੋ ਹੁਣ ਵਾਲਾ ਮੈਂ ਅਲਮਾਰੀ ਵਗੈਰਾ ਕੱਢਦਾ, ਦੈਨ ਉਸ ਤੋਂ ਬਾਅਦ ਦੱਸਦਾ ਤੁਹਾਨੂੰ ਕੀ ਕਰਨਾ ਕੀ ਨਹੀਂ। ਸੋ ਗਾਇਜ਼ ਜਿਹੜਾ ਸਾਡਾ ਟਾਸਕ ਸੀਗਾ, ਸਭ ਤੋਂ ਪਹਿਲਾਂ ਅਲਮਾਰੀ ਕੱਢਣੀ, ਉਹ ਆਪਾਂ ਦਿੱਤੀ ਕੱਢ, ਹੁਣ ਤੁਸੀਂ ਖਲਾਰਾ ਦੇਖ ਸਕਦੇ ਹੋ, ਇੱਥੇ ਆਪਾਂ ਰੂਮ ਫਰੈਸ਼ਨਰ ਮਾਰਦੇ ਪਏ ਹਾਂ, ਤੇ ਪਲੱਸ ਗੁਲਾਬ ਦੀ ਹਨਾ ਵਧੀਆ। ਸੋ ਇਹ ਸਾਰੀ ਸਫਾਈ ਹੁਣ ਨਾ ਮੁਕੇਸ਼ ਭਾਈ ਕੋ ਕਰਾ ਦਿੰਦੇ ਹਾਂ, ਬਸ ਝਾੜੂ ਹੀ ਮਾਰਨਾ ਆਪਾਂ, ਆ ਗਏ ਸਮਾਨ ਲੈ ਕੇ, ਹਾਂ ਤੇ ਇਹ ਤੀਲਾ ਵਾਲਾ ਝਾੜੂ ਵੀ ਨਵਾਂ ਲੈ ਕੇ ਆ ਗਏ, ਇਹ ਸਾਰਾ ਖਲਾਰਾ ਆ ਕੇ ਦੇਖਦੇ ਹਾਂ ਨਾ ਸਾਡਾ।
ਬਦਲ ਦੋ ਬੜੇ ਫੁੱਦੂ ਇਨਸਾਨ ਟੱਕਰੇ ਚਲੋ ਚਲੀਏ ਘਰ ਬਾਰ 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 ਅਲਮਾਰੀ ਤਾਂ ਤੁਸੀਂ ਹਾਲ ਦੇਖ ਲੋ ਚੂਹਿਆਂ ਨੇ ਕੀਤੀ ਹੋਈ ਚੂਹਿਆਂ ਨੇ ਠੀਕ ਹੈ ਨਾ ਚੂਹਿਆਂ ਨੇ ਕੀਤੀ ਹੋਈ ਭਰਾਵਾ ਇਹ ਤੇ ਇਹ ਕੀ ਮੈਂ ਸਾੜਿਆ ਸੀ ਸਾੜ ਕੇ ਅਲਮਾਰੀ ਖੜੀ ਕੀਤੀ ਹੱਦ ਦਾ ਯਾਰ ਵਿਸ਼ੂ ਸੋ ਗਾਇਸ ਪਹਿਲਾਂ ਆਪਾਂ ਨਾ ਸੋਚਿਆ ਆਪਾਂ ਅਲਮਾਰੀ ਵੇਚ ਦਈਏ ਅਲਮਾਰੀ ਵੇਚਣ ਤੋਂ ਬਾਅਦ ਨਾ ਜੋ ਪੈਸੇ ਬਚਣੇ ਆ ਉਹਦੀ ਆਪਾਂ ਐਲਈਡੀ ਲਾਈ ਇੱਕ ਮੈਟ ਕਊਆ ਵਾ ਸਗਾਈਸ ਪਹਿਲਾਂ ਦੇਖਦੇ ਰੇਟ ਕੀ ਪੈਂਦਾ ਵਾ ਸਗਾਈਸ ਮਿਲਦੇ ਆ ਗਾਈਸ ਇੱਥੇ ਅਲਮਾਰੀ ਨੂੰ ਤੋਲਣ ਲੱਗੇ ਆ ਰੇਟ ਦੇਖੋ ਕਿੰਨਾ ਆਉਂਦਾ ਓਏ ਹੋਏ ਹੋਏ 110 ਕਿਲੋ ਕਿਆ ਬਾਤ ਹੈ ਗਾਈਸ ਕਿਆ ਬਾਤ ਹੈ ਲੱਖ ਰੁਪਿਆ ਐਡਾ ਤੂੰ 110 ਕਿਲੋ ਬ੍ਰੋ ਅੱਜ ਕਿੰਨੇ ਵੀ ਕਿਲੋ 500 ਰੁਪਏ ਕਿਲੋ ਹਣਾ ਹਰੀਸ਼ ਕੀ ਕਹਿੰਦਾ 110 ਤੇ ਉਹਦਾ ਕਰੋ ਲੱਗ ਜਲਦੀ ਜਲਦੀ ਕਿਹਦਾ ਐਕਟਿਵਾ ਰੱਖੋ ਮੈਂ ਕਹਿ ਰਿਹਾ ਜਿਹੜਾ 110 ਮੇਰਾ ਭਰਾਵਾ 110 ਕਿਲੋ ਨਾ 110 ਨੂੰ 35 ਨਾਲ ਕੈਲਕੂਲੇਟ ਕਰੀ ਛੇਤੀ ਭਾਈ ਭਾਈ ਰੱਖੋ 3 ਕਿਲੋ ਹੋ ਗਿਆ ਭਾਈ ਕਿੰਨਾ ਭਲਾ ਕਿੰਨਾ 3030 ਰੁਪਏ ਦਿਖਾ 2 ਕਿਲੋ ਜੇ ਹਾਂ 2 ਕਿਲੋ ਜੇ ਕਹਿੰਦੇ ਸ਼ੀਸ਼ਾ 36 ਸ਼ੀਸ਼ਾ 2 ਕਿਲੋ ਦਾ ਹੈਗਾ ਨਹੀਂ ਭਰਾਵਾ ਭਈਆ ਬਸ ਕਰੋ ਯਾਰ 2 ਕਿਲੋ ਮੇ ਨਹੀਂ ਹੋਗਾ ਸ਼ੀਸ਼ਾ ਨਹੀਂ ਹੋਗਾ ਸ਼ੀਸ਼ਾ ਤੋੜੋ ਸ਼ੀਸ਼ਾ ਵੇਟ ਕਰੋ ਕੈਸੇ ਹੋ ਨਹੀਂ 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 ਸਿੱਧਾ ਸਿੱਧਾ ਤੂੰ ਪੈਸੇ ਕਾਟ ਰਹੇ ਹੋ ਯਾਰ ਪੈਸੇ ਤੋੜਨਾ ਹੁੰਦਾ ਹੈ ਇਤਨੀ ਮਿਹਨਤ ਸੇ ਹਮਨੇ ਨਿਕਾਲਾ ਯਾਰ ਮੈਂ ਭਰਾਵਾ ਉਹਦਾ ਮਜ਼ਾਕ ਲੱਗਾ ਵਾ 3500 ਚਲੋ ਤੁਹਾਡੇ ਵਰਗਾ ਬੰਦਾ ਨਹੀਂ ਹੈਗਾ ਗਾਇਸ ਜੋਬ ਲੱਭ ਗਈ ਹੈ ਜੋਬ ਲੱਭ ਗਈ ਹੈ ਸਿਰਫ ਲੋਹਾ ਇਕੱਠਾ ਕਰਨਾ ਤੇ ਲੋਹਾ ਵੇਚਣਾ ਵਾ ਸੋ ਹੁਣ ਇਹਦਾ 3500 ਰੁਪਇਆ ਮਿਲਣਾ ਵਾ 3500 ਵਿੱਚ ਮੇਰੀ ਗੱਲ ਸੁਣੋ 3500 ਵਿੱਚੋਂ ਨਾ ਓ ਕੀ ਬਾਤ ਹੈ 3500 ਵਿੱਚੋਂ ਨਾ 1200 ਰੁਪਇਆ ਤੂੰ ਕੱਢ ਕੱਲ ਪਲਾਟ ਸਾਫ ਕਰਾਵਾਂਗੇ ਵੱਡੇ ਘਰ ਦਾ ਠੀਕ ਹੈ ਬਾਕੀ ਐਲਈਡੀ ਲਾਈਟ ਤੇ ਦੋ ਹੋਰ ਅਲਮਾਰੀ ਹੈਗੇ ਲਿਆਵਾਂ 10 ਰੁਪਇਆ ਲਾਈਕ ਕਰੋ ਫੋਲੋ ਕਰੋ 10 ਰੁਪਇਆ ਉਹਦੇ ਹਾਂ ਕਿਹਦੇ ਚਲੋ ਚਲੀਏ ਹੁਣ ਆਪਾਂ ਘਰ ਸੋ ਗਾਇਸ ਫਾਈਨਲੀ ਆਪਾਂ ਘਰ ਆ ਗਏ ਹਾਂ ਤੇ ਅਲਮਾਰੀ ਸਾਡੀ ਬੜੀ ਵਧੀਆ ਤਰੀਕੇ ਨਾਲ ਵੇਖ ਲਈ ਹੈ ਤਾਂ ਹੁਣ ਇਹ ਖਲਾਰਾ ਵਾ ਮੁਕੇਸ਼ ਭਾਈ ਦੇ ਬਸ ਖਲਾਰਾ ਸਾਫ ਕਰਨਾ ਵਾ ਹੋ ਤੁਹਾਡਾ ਕੋਈ ਕੰਮ ਨਹੀਂ ਹੈਗਾ ਤੇ ਇਹ ਵਾਲਾ ਖਲਾਰਾ ਕੀ ਕਰਨਾ ਮੈਨੂੰ ਇਹ ਦੱਸ 3600 ਭਾਈ ਆ ਗਿਆ ਓਏ 3600 ਰੁਪਏ ਅੱਗੇ ਅਲਮਾਰੀ ਹਾਂਜੀ 3600 ਰੁਪਏ ਸੋਰੀ ਪੈਸਾ ਦੇ ਇੱਥੋਂ ਪੈਸਾ ਦੇ ਰੈਪਟਾ ਮਾਰਾਂਗਾ ਨਹੀਂ ਤੂੰ ਭਾਈ ਨਾ ਚੋੜਾ ਹੁੰਦਾ ਬਈ 30 40 ਕਿਲੋ ਰੁਪਏ ਦੀ ਵਿਕਣੀ 110 ਕਿਲੋ ਦੀ 110 ਕਿਲੋ ਦੀ ਮੈਂ ਕਦੋਂ ਬੋਲਿਆ 30 40 ਰੁਪਏ ਕਿਲੋ ਦੀ ਬਿੱਲ ਨਹੀਂ ਤੂੰ ਕਹਿੰਦੀ 30 40 ਕਿਲੋ ਦੀ ਹੈ 100 ਕਿਲੋ ਦੀ ਨਹੀਂ ਹੋਣੀ 100 ਕਿਲੋ ਦੀ ਨਹੀਂ ਹੋਣੀ ਕਿੰਨੇ ਕੁਇੰਟਲ ਦੀ 110 ਮੇਰੀ ਗੱਲ ਸੁਣੋ ਭਾਈ
ਐ ਵਾਲਾ ਤਾਂ ਕੀ ਸਿਸਟਮ ਇਹ ਤੁਸੀਂ ਲੈ ਰਹੇ ਹੋ ਉਹ ਚੰਗੀ ਤਰ੍ਹਾਂ ਸਾਫ਼ ਕਰੋ ਹੁਣ ਮੇਰੇ ਨਾਲ ਗੱਲ ਸੁਣੋ ਲਾਈਟ ਅਪ ਦਾ ਕਿਹੜੇ ਹਿਸਾਬ ਨਾਲ ਲਾਣੀ ਹੈ ਇੱਧਰ ਉਹ ਭਾਈ ਥੋੜਾ ਜਿਹਾ ਦੋ ਭਾਈ ਬਿੱਲਾ ਭਾਈ ਮੈਨੂੰ ਦੱਸੋ ਲਾਈਟ ਲਾਣੀ ਕਿਹੜੇ ਰੰਗ ਦੀ ਰੈੱਡ ਸਾਰੇ ਕਹਿੰਦੇ ਰੈੱਡ ਸਹੀ ਨਹੀਂ ਲੱਗਣੀ ਪਿੰਕ ਤੇ ਬਲੂ ਪਿੰਕ ਤੇ ਬਲੂ ਭਰਾਵਾ ਪਿੰਕ ਤੇ ਬਲੂ ਪਿੰਕ ਤੂੰ ਪਿੰਕ ਹੈ ਭਰਾਵਾ ਦੋ ਹੀ ਜਚਣੀ ਹੈ ਪਿੰਕ ਤੇ ਬਲੂ ਠੀਕ ਹੈ ਹੁਣ ਮੇਰੀ ਗੱਲ ਸੁਣ ਮੇਨ ਸਾਡਾ ਸਭ ਤੋਂ ਵੱਡਾ ਦੁਸ਼ਮਣ ਪਤਾ ਕੌਣ ਹੈ ਤਾਰਾ ਨੀ ਉਹ ਚੂਹਾ ਉੱਤੋਂ ਦੀ ਆਉਂਦਾ ਉਹਨੂੰ ਉੱਤੋਂ ਦੀ ਹਮਲਾ ਬੋਲਣਾ ਵਾ ਹਮੇਸ਼ਾ ਉਹਦੇ ਲਈ ਕੋਈ ਜੁਗਾੜ ਲਾਉਣੀ ਹੈ ਹਲੇ ਪਲੈਨਿੰਗ ਘੱਟ ਗਈ ਹੈਗੀ ਉੱਥੋਂ ਪਬਲਿਕ ਲਾਈਟ ਲੈ ਕੇ ਆਉਣੀ ਹੈ ਏਦਾਂ ਪੂਰੀ ਏਦਾਂ ਪੂਰੀ ਹੁਣ ਇਹ ਦੱਸੋ ਕਿਹੜੇ ਪਾਸੇ ਆਪਾਂ ਕਿਹੜੀ ਲਾਈਟ ਲਾਈਏ ਮੈਂ ਕਹਿੰਦਾ ਉੱਥੇ ਲਾਉਂਦੇ ਬਲੂ ਬੈਕਗਰਾਉਂਡ ਬਲੂ ਭਰਾਵਾ ਇਹ ਸਾਹਮਣੇ ਹੈ ਨਾ ਜਿਹੜਾ ਬਲੂ ਇੱਥੋਂ ਦੀ ਇੰਨਾ ਬਲੂ ਪਿੰਕ ਇੱਧਰੋਂ ਪਿੰਕ ਠੀਕ ਹੈ ਯਾਰ ਪਿੰਕ ਨਹੀਂ ਯਾਰ ਵਾਈਟ ਫਿਰ ਉਹੀ ਗੱਲਾਂ ਕਰਦਾ ਮੈਂ ਯਾਰ ਇਹ ਕਲਰ ਸੰਤਰੀ ਰੰਗ ਕੋਣ ਲਾਉਂਦਾ ਕਮਰੇ 'ਚ ਏਸੀ ਰੰਗ ਬਰੋ ਉਹਦਾ ਵੀ ਕਰਨਾ ਯਾਰ ਜਿਹੜੇ ਉੱਪਰੋਂ ਖਾਲੀ ਇਹਨੂੰ ਵੀ ਕਰਾਂਗੇ ਕੱਟ ਲਾਂਗੇ ਚਲੋ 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 ਸੋ ਗਾਇਜ਼ ਹੁਣ ਮੈਨੂੰ ਲੱਗਦਾ ਮੈਂ ਇਹ ਵਲੌਗ ਨੂੰ ਨਾ ਤੁਹਾਨੂੰ ਐਂਡ ਕਰਨਾ ਪੈਣਾ ਮੈਂ ਐਂਡ ਕਿਉਂ ਕਰਨਾ ਪੈਣਾ ਵਾ ਕਿਉਂਕਿ ਆਪਾਂ ਇਹ ਕੰਮ ਕਰਦੇ ਪਏ ਆ ਮਿਲਦਾ ਤੁਹਾਨੂੰ ਨੈਕਸਟ ਵੀਡੀਓ ਵਿੱਚ ਹੋਪਫੁਲੀ ਤੁਹਾਨੂੰ ਸਾਰਾ ਵੀਡੀਓ ਲੱਗੀ ਹੋਵੇਗੀ ਵਧੀਆ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਾਏ ਬਾਏ ਟੇਕ ਕੇਅਰ ਲਵ ਯੂ ਲੋਗ ਨਏ ਹੋ ਤੋ ਸਬਸਕ੍ਰਾਈਬ ਕਰੋ ਉਹ ਜੋ ਲਾਲ ਵਾਲਾ ਬਟਨ ਹੈ ਉਸ ਪੇ ਫੂਟ ਫੇਕ ਕੇ ਮਾਰੋ ਜਾਂ ਫਿਰ ਮੋਮਬੱਤੀ ਮੁਝੇ ਨਹੀਂ ਪਤਾ ਬਸ ਕਲਿੱਕ ਹੋ ਜਾਣਾ ਚਾਹੀਏ ਅਬ ਮੈਂ ਵੀ ਜਾ ਰਹਾ ਹੂੰ ਮੁਝੇ ਪੈਸੋਂ ਕੇ ਪੀਛੇ ਭਾਗਨਾ ਹੈ ਬਾਏ